ਕਾਰਤਿਕ ਹੈ ਜੀ। ਭਾਅ ਜੀ ਉਹਦਾ ਕੀ ਫਾਇਦਾ ਹੈ, ਜਦੋਂ ਪੈਟਰੋਲ 75 ਰੁਪਏ ਸੀਗਾ, 80 ਰੁਪਏ ਸੀਗਾ, ਚਲੋ ਠੀਕ ਹੈ ਜੀ, ਇਹਨੇ ਜਾਇਜ਼ ਹੈ, ਪਹਿਲਾਂ ਇੱਕਦਮ ਉੱਪਰ ਚੜ੍ਹਾ ਤਾ, ਠੀਕ ਹੈ, ਵਧਾਇਆ ਇਹਨਾਂ ਨੇ ਘੱਟੋ ਘੱਟ 35 ਰੁਪਈਏ ਹੈ, ਅਤੇ ਘਟਾਉਣ ਵੇਲੇ ਇਹਨਾਂ ਨੇ 5 ਰੁਪਏ ਘਟਾਏ ਹੈ, ਇਹ ਕਿੱਥੋਂ ਦਾ ਕੰਮ ਹੋਇਆ ਜੀ ਦੱਸੋ। ਅਸੀਂ ਤਾਂ ਆਹ ਪਰੇਸ਼ਾਨ ਹਾਂ ਰੋਜ਼ ਪੈਟਰੋਲ ਪਵਾ ਪਵਾ ਕੇ। ਭਾਅ ਜੀ ਜਿਹੜੀ 5 ਰੁਪਏ ਕਿਹੜੀ ਰਾਹਤ ਹੈ, ਭਾਅ ਜੀ ਇੱਕਦਮ ਪਹਿਲੇ 40 ਰੁਪਏ ਵਧਾਤੇ ਹੈ ਅਤੇ ਹੁਣ 5 ਰੁਪਏ ਘਟਾਤੇ ਹੈ, ਇਹਦੇ 'ਚ ਭਾਅ ਜੀ ਕਾਹਦੀ ਰਾਹਤ ਹੈਗੀ ਜੀ? ਕਮਲ ਹੈ ਜੀ ਮੇਰਾ ਨਾਮ। ਪੈਟਰੋਲ ਡੀਜ਼ਲ ਦੀ ਕੀਮਤ ਘਟਾਈ, ਕਹਿੰਦਾ ਮੈਂ ਇਹੀ ਚਾਹੁੰਦਾ, ਮਤਲਬ ਰੇਟ 'ਚ ਉਹਨਾਂ ਨੇ ਪਹਿਲੇ ਰੋਜ਼ ਦੀ ਰੋਜ਼ ਵਧਾਉਂਦੇ ਰਹੇ 30-35-40 ਰੁਪਏ ਵਧਾ ਤੇ, ਹੁਣ ਜੇ 5 ਰੁਪਏ ਘਟਾ ਤੇ ਇਹਦਾ ਕੋਈ ਜਨਤਾ ਨੂੰ ਫਾਇਦਾ ਨਹੀਂ ਹੋਇਆ। ਜਾਂ ਤਾਂ ਜੋ ਮਿਲੀ ਹੈ ਕਿ ਰੋਜ਼ ਪੈਟਰੋਲ ਪੰਪ 'ਤੇ ਆਉਂਦੇ ਸੀ, ਦੇਖ ਲਈ 35 ਪੈਸੇ ਵੱਧ ਗਿਆ ਹੁਣ ਅੱਜ ਘਟਾਇਆ। ਨਹੀਂ ਇਹਨਾਂ ਨਾਲ ਕੀ ਖੁਸ਼ੀ ਮਿਲ ਜਾਣੀ 5 ਰੁਪਏ ਨਾਲ? ਹੁਣ ਇਲੈਕਸ਼ਨ ਆ ਰਹੇ ਤਾਂ ਹੁਣ ਘਟਾਤੇ ਆ, ਜਾਂ ਤਾਂ ਸ਼ੁਰੂ ਤੋਂ ਹੀ ਘਟਾਉਂਦੇ ਨਾ, ਵਧਾਉਂਦੇ ਹੀ ਨਾ, ਚਾਹੇ ਉਹ ਕੇਂਦਰ ਸਰਕਾਰ ਆ ਚਾਹੇ ਸਟੇਟ ਸਰਕਾਰ ਆ। ਉਹ ਪੈਟਰੋਲ ਦੀ ਕੀਮਤ ਉਹੀ 60-65 ਰੁਪਏ ਲੀਟਰ ਹੋਣੀ ਚਾਹੀਦੀ। ਘਰ ਦੇ ਵਿੱਚ ਬਜਟ ਤਾਂ ਫਰਕ ਪੈਂਦਾ? ਪੈਂਦਾ ਜੀ, ਪੈਂਦਾ, ਬਿਲਕੁਲ ਪੈਂਦਾ। ਅੱਜ ਪੈਟਰੋਲ ਡੀਜ਼ਲ ਦੀ ਕੀਮਤ ਘਟਾਈ ਹੈਗੀ ਨੇ ਪੰਜਾਬ ਸਰਕਾਰ ਵੱਲੋਂ, ਪੈਟਰੋਲ 10 ਰੁਪਏ ਅਤੇ ਡੀਜ਼ਲ 5 ਰੁਪਏ ਸਸਤਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ? ਐਸਾ ਕੋਈ ਫਾਇਦਾ ਨਹੀਂ, 50-60 ਵਧਾ ਕੇ ਅਤੇ ਮੁੜ ਕੇ 10-5 ਘਟਾ ਤੇ, ਉਹਦਾ ਕੋਈ ਫਾਇਦਾ ਨਹੀਂ। ਮੋਦੀ ਸਰਕਾਰ ਕਿਸ ਤਰੀਕੇ ਨਾਲ ਆਈ ਸੀ? ਇਹ ਆਈ ਸੀ ਸਸਤਾ ਕਰਾਂਗਾ ਸਭ ਕੁਝ। ਪੈਟਰੋਲ ਜਦੋਂ ਘਟਿਆ ਸੀ ਥੋੜ੍ਹਾ ਜਿਹਾ, ਤਾਂ ਕਿੰਨਾ ਸ਼ੋਰ ਮਚਾ ਰਹੇ ਸੀ, ਦੇਖੋ ਮੈਂ ਆਇਆ ਵਾਂ ਅਤੇ ਰੇਟ ਘੱਟ ਗਿਆ ਵਾ, ਮਗਰ ਪਿੱਛੇ ਬੈਰਲ ਦੇ ਹਿਸਾਬ ਨਾਲ ਵੇਖੋ ਤੁਸੀਂ ਕੀ ਰੇਟ ਹੈਗਾ, ਅਤੇ ਅੱਜ ਵੇਖੋ ਕੀ ਰੇਟ ਚੱਲਦਾ ਪਿਆ। ਬਹੁਤ ਮਹਿੰਗਾਈ ਹੋ ਗਈ ਹੈ, ਆਲ ਓਵਰ ਹਰ ਕੰਮ ਦੇ ਉੱਤੇ ਫਰਕ ਪੈ ਰਿਹਾ, ਇਫੈਕਟ ਪੈ ਰਿਹਾ ਇਸ ਚੀਜ਼ ਦਾ, ਪੈਟਰੋਲ ਦਾ। ਪੈਟਰੋਲ ਇੰਨਾ ਜ਼ਿਆਦਾ ਤੇਜ਼ ਹੈ, ਪੈਟਰੋਲ ਘਟੇਗਾ, ਸਬਜ਼ੀਆਂ ਡੇਲੀ ਨੀਡਸ ਦੀ ਸਭ ਰੇਟ ਘਟਣਗੇ ਜੀ। ਇਹਨੂੰ ਪੈਟਰੋਲ ਘੱਟੋ ਘੱਟ 70 ਰੁਪਏ ਲੀਟਰ 'ਤੇ ਲੈ ਕੇ ਰੱਖਣਾ ਚਾਹੀਦਾ, ਉਹਦੇ ਵਿੱਚ ਵੀ ਸਰਕਾਰ ਨੂੰ ਬਹੁਤ ਫਾਇਦਾ ਹੈਗਾ ਜੀ। ਬੈਰਲ ਦੇ ਹਿਸਾਬ ਨਾਲ ਵੇਖੀਏ ਤਾਂ 40 ਰੁਪਏ ਲੀਟਰ ਵੀ ਇਹਨਾਂ ਨੂੰ ਵਾਰਾ ਖਾਂਦਾ, ਇੰਨਾ ਜ਼ਿਆਦਾ ਪ੍ਰੋਫਿਟ ਲੈ ਰਹੀ ਹੈ ਮੋਦੀ ਸਰਕਾਰ, ਇਹਨੂੰ ਚਾਹੀਦਾ ਕੁਛ ਨਾ ਕੁਛ, ਅਤੇ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ, ਆਪਣੀ ਜਿਹੜੀ ਪੰਜਾਬ ਦੀ ਵੈਟ ਵੂਟ ਹੈਗੀ ਉਹਨੂੰ ਵੀ ਘਟਾਵੇ ਥੋੜ੍ਹਾ ਜਿਹਾ। ਅੱਜ ਦਾ ਜਿਹੜਾ ਫੈਸਲਾ ਕੁਛ ਨਹੀਂ ਹੈ? ਨਹੀਂ ਭਾਈ ਸਾਹਿਬ, ਕੋਈ ਕੁਛ ਨਹੀਂ, ਕੀ ਫਾਇਦਾ ਹੈਗਾ, 50 ਰੁਪਏ ਦਾ ਪੈਟਰੋਲ ਪਵਾਈ ਦਾ, ਅੱਜ 150 ਦਾ ਵੀ ਪਵਾਈਏ ਤਾਂ ਉਨਾ ਹੀ ਆਉਣ ਡਿਆ, ਫਾਇਦਾ ਕੀ ਹੈ, ਨੁਕਸਾਨ ਹੀ ਹੈ। ਆਲ ਓਵਰ ਮਿਲਾ ਕੇ ਆਮ ਜਨਤਾ ਪਿਸੀ ਜਾਣ ਰਹੀ ਹੈ, ਬਿਲਕੁਲ ਪਿਸ ਰਹੀ ਹੈ ਆਮ ਜਨਤਾ।